नमस्कार, प्रोग्राम तारे आपते ने वेख रहे साढ़े सारे ही दर्शकों का बहुत बहुत स्वागत है। सब तो पहला कुछ दृश्य दिखाने हैं। असी अपनी संस्था एशियन क्लब ते अपने अखबार वॉइस ऑफ एशियंस दे वल्लों एक कैंप लगाया सीगा, जिहड़ा नव भारती पब्लिक स्कूल दे सहयोग दे नाल लग्या सीगा, श्री पिंडी दयाल धर्मशाला दे विच ज्योतिष दा कैंप, जिहदे विच बहुत सारे लोगों का सानू ज्योतिष दा सेवा करन दा मौका मिलिया। साढ़े बहुत सारे विद्वानों की टीम भी आई सीगी। सो ऐसे आयोजन भी असी वार वार करते रहांगे ते इस आयोजन दे लई असी चंद्रमोहन हांडा जी ते गोलू हांडा जी का बहुत बहुत धन्यवाद करते हैं। हुण अज दे विशे नूं अगे वधाउंदे आ कि काल सर्प दोष जदों हुंदा है तो इहदे निवारण दे बहुत सारे उपाय किए जा सकते हैं। इस योग की शांति के लिए विधि विधान के नाल जड़ा है योग्या विद्वान ते अनुभवी ज्योतिषी कुल गुरु या पुरोहित के परामर्श के मुताबिक किसी कर्मकांडी ब्राह्मण या किसी विद्वान तो जो परामर्श लेने हो तो इहदा निवारण जरूर हो जाता है। इस दुरयोग तो पीड़ित जातक नूं काल सर्प यंत्र की स्थापना करके इसकी लॉकट या अंगूठी नूं पाउणा चाहिए है। रुद्राक्ष माला दे नाल महामृत्युंजय मंत्र दा रोज 108 वारी जाप करना चाहिए, नाल ही नाल दशांश हवन भी करना चाहिए। महाशिवरात्रि नाग पंचमी ग्रहण आदि दे दिन जड़ा है शिवालय दे विच नाग नागिन दा चांदी या तांबे दा जोड़ा अर्पित किया जा सकता है। फिर सप्प फड़े हुए मोर या गरुड़ दा फोटो भी अपने घर के पूजा स्थल दे विच लगा के उहदे दर्शन करो ते नव नाग स्तोत्र दा पाठ जरूर करो। सो इस तो अलावा तुसी जिहड़ा राहु केतु दे बीच मंत्रा दा 21-21 हज़ार की संख्या दे विच जाप करा सकदे हो, हवन करा सकदे हो, कंबल दान कराओ ते विप्र पूजा कराओ। चांदी दा छर्रा जिहड़ा पुल्ला ना होवे, ठोस होवे, कपूर दी डली दे कोल रखण दे नाल भी दिन भर सप्प दा डर नहीं रहिंदा। भगवान गणेश जी केतु की पीड़ा शांत करदे आ ते देवी सरस्वती जी का पूजन करन वालियां दी राहु तो रक्षा हुंदी है। फिर जड़ा है पैरवाष्टक का पाठ रोज़ करन दे नाल काल सर्प दोष दे नाल पीड़ित लोगों नूं शांति मिलती है। महाकाल शिव जी दे सामने घिओ दा दीवा जला के सर्प सूक्त का पाठ रोज़ करना चाहिए है। रोज़ उन्होंने आसन के उत्ते बैठ के रुद्राक्ष की माला दे नाल नाग मंत्र गायत्री का जाप करना चाहिए है। फिर जड़ा है काल सर्प योग की शांति का मुख्य संबंध भगवान शिव जी दे नाल है, क्योंकि काल सर्प भगवान शिव जी दे गले का हार मनाया जाता है। इसलिए किसी भी शिव मंदिर दे विच काल सर्प योग की शांति का विधान किया जा सकता है। नाल ही नाल पंचाक्षरी मंत्र ओम नमः शिवाय का जाप करना चाहिए है। प्यारे दर्शकों, इहदे च जिहड़े असी तुहानूं मंत्र नहीं दसे ओह साडे अखबार वॉइस ऑफ एशियन दे विच छपे हुए आ। मंत्र तुसीं छप के इहनूं पढ़ के कंप्लीटली इहनूं जिहड़ा है कर सकते हो। ये अखबार मंगाने के लिए 130 रुपया भेज के तुसीं साल दे विच हर महीने च दो बारी बाय पोस्ट अखबार नूं घर बैठे बिठाए मंगवा सकते हो। साढ़े को टेवा दिखाने वाले नूं ये विशेष तोहफा मिलेगा कलर लीफ हर्बल कलर दे वल्लों, जिहड़ा दुनिया का सब तो पहला हर्बल कैमिकल रहित कलर हैगा। इसलिए जदों भी तुसीं साढ़े को टेवा दिखाना हो तो अपना गिफ्ट साढ़े तो जरूर लै लियो। पेट के कीड़ियां दे लई नारियल का छिलका जड़ा है उन्हों पानी दे विच उठ के सवेरे शाम तुसी पियोंगे तो पेट के कीड़े जड़े है मर के बाहर निकल जाएंगे। प्यारे दर्शकों, असी अपने अखबार वॉइस ऑफ एशियंस दे वल्लों ते अपनी संस्था एशियन क्लब दे वल्लों पंजवां ज्योतिष कैंप लगा जा रहे हैं, जड़ा लगेगा 27 अक्तूबर दिन इतवार नूं। यह लगेगा हंबड़ा रोड ते वोकेशनल रीहैबिलिटेशन ट्रेनिंग सेंटर विखे, जिहड़ी ब्लाइंड बच्चों की हैंडीकैप्ट बच्चों की संस्था हैगी है। जिहड़े भी विद्वान साढ़े इस कैंप दे विच पार्टिसिपेट करना चाहते हैं सानू कॉन्टैक्ट कर सकते हैं। तो जिहड़े लोग भी इत्थे टेवा दिखाना चाहते हैं सिर्फ 30 रुपयां दे विच टेवा दिखा सकते हैं, तो दूजा टेवा जो दिखाना होएगा तो 100 रुपये की दक्षिणा होएगी, तो जो सानू दिखाना होया तो 130 रुपये दे विच पहला साढ़े अखबार की थोनों मैंबरशिप लैनी जरूरी हो जाएगी। सो वास्तु की गल करते हैं कि अजकल दे समय दे विच ज़्यादातर भूमि के टुकड़े दिशा का ध्यान रखे बिना ही तुसी जड़ा कट्टी जा रहे हो। सो इसलिए मंदिर चाहे घर के बाहर होवे या फिर घर के विच या नगर के बाहर बनाए जाते हैं उहदे विच दिशावां दा असी ध्यान ही नहीं रखते, इसे कारण ही सुख शांति तन दे आन की कमी दिखाई देती है।
ਅੱਜ ਦੇ ਯੁੱਗ ਦੇ ਵਿੱਚ ਧਨ ਦਾ ਬਹੁਤ ਜ਼ਿਆਦਾ ਮਹੱਤਵ ਹੈਗਾ। ਪੁਰਾਣੇ ਸਮੇਂ ਤੋਂ ਹੀ ਮਾਨਵ ਧਨ ਦੇ ਪ੍ਰਤੀ ਆਕਰਸ਼ਿਤ ਰਿਹਾ। ਸੋ ਕਿਸੇ ਨਾ ਕਿਸੇ ਰੂਪ ਦੇ ਵਿੱਚ ਧਨ ਸੰਪੱਤੀ ਤੇ ਵੈਭਵ ਨੂੰ ਹਾਸਲ ਕਰਨ ਦਾ ਵਾਰ-ਵਾਰ ਉਹ ਪ੍ਰਯਾਸ ਕਰਦਾ ਆ ਰਿਹਾ। ਧਨ ਪ੍ਰਾਪਤ ਕਰਨ ਦੇ ਲਈ ਬਹੁਤ ਸਾਰੇ ਰਸਤੇ ਹੋ ਸਕਦੇ ਆ, ਜਿਨ੍ਹਾਂ ਦੇ ਵਿੱਚੋਂ ਇੱਕ ਹੈ ਪ੍ਰਿਥਵੀ ਤੋਂ ਗੱਡਿਆ ਹੋਇਆ ਧਨ ਪ੍ਰਾਪਤ ਕਰਨਾ ਹੈ। ਸੋ ਇਹਦੇ ਬਾਰੇ ਹੋਰ ਵੀ ਤੁਹਾਨੂੰ ਗੱਲ ਦੱਸਾਂਗੇ। ਸਾਰੇ ਲੋਕਾਂ ਦੇ ਘਰਾਂ ਦੇ ਵਿੱਚ ਵਾਸਤੂ ਦੋਸ਼ ਹੁੰਦਾ ਹੈ। ਟਾਇਲਟ ਗਲਤ ਜਗ੍ਹਾ ਤੇ ਬਣੀ ਹੈ, ਮੰਦਰ ਗਲਤ ਜਗ੍ਹਾ ਤੇ ਬਣਿਆ, ਰਸੋਈ ਗਲਤ ਜਗ੍ਹਾ ਤੇ ਬਣੀ ਹੈ। ਇਸ ਹਿਸਾਬ ਦੇ ਨਾਲ ਘਰ ਦੇ ਵਿੱਚ ਟਨਾਨ ਜਿਹੜੀ ਹੈ ਕਿੱਥੇ ਰੱਖਣੀ ਹੈ ਉੱਥੇ ਨਹੀਂ ਹੈ, ਟੈਂਕੀ ਕਿੱਥੇ ਹੈ ਉੱਥੇ ਨਹੀਂ ਹੈ, ਟਾਇਲਟ ਪਿੱਟ ਜਿੱਥੇ ਨਹੀਂ ਹੋਣਾ ਚਾਹੀਦਾ ਉੱਥੇ ਹੈ। ਇਹੀ ਕਾਰਨ ਹੈ ਕਿ ਲੋਕ ਬਹੁਤ ਬਿਮਾਰ ਰਹਿੰਦੇ ਨੇ। ਜੇ ਤੁਹਾਡੇ ਘਰ ਦਾ ਵਾਸਤੂ ਵੀ ਖਰਾਬ ਹੈ ਤਾਂ ਤੁਸੀਂ ਜਾਂ ਸਾਡਾ ਪਰਸਨਲ ਵਿਜ਼ਿਟ ਕਰਵਾ ਸਕਦੇ ਹੋ, ਜਾਂ ਸਾਡੇ ਕੋਲ ਨਕਸ਼ਾ ਲਿਆ ਕੇ ਉਹਨੂੰ ਚੈੱਕ ਕਰਵਾ ਕੇ ਬਿਨਾਂ ਤੋੜੇ ਭੰਨੇ ਆਪਣੇ ਘਰ ਦਾ ਵਾਸਤੂ ਨਿਸ਼ਚਿਤ ਰੂਪ ਵਿੱਚ ਬਹੁਤ ਵਧੀਆ ਬਣਾ ਸਕਦੇ ਹੋ। ਪਰ ਪਿਆਰੇ ਦਰਸ਼ਕੋ, ਆਉਣ ਤੋਂ ਪਹਿਲਾਂ ਟਾਈਮ ਜ਼ਰੂਰ ਲੈ। ਫਿਲਹਾਲ ਅੱਜ ਰੁਦਰਾਕਸ਼ ਦੀ ਗੱਲ ਕਰਦੇ ਹਾਂ ਕਿ 13 ਮੁਖੀ ਰੁਦਰਾਕਸ਼ ਕਿਸੇ ਵੀ ਕੰਮ ਦੀ ਸਿੱਧੀ ਦੇ ਲਈ ਇਹਨੂੰ ਧਾਰਨ ਕਰ ਸਕਦੇ ਹੋ। ਵਿਧੀ ਵਿਧਾਨ ਦੇ ਨਾਲ ਧਾਰਨ ਕੀਤਾ ਗਿਆ ਰੁਦਰਾਕਸ਼ 40 ਦਿਨਾਂ ਦੇ ਵਿੱਚ ਆਪਣਾ ਅਸਰ ਦਿਖਾਉਣ ਲੱਗ ਜਾਂਦਾ ਹੈ। ਸੋ 14 ਮੁਖੀ ਰੁਦਰਾਕਸ਼ ਨੂੰ ਧਾਰਨ ਕਰਨ ਦੇ ਨਾਲ ਸਾਰੇ ਤਰ੍ਹਾਂ ਦੇ ਹੀ ਪਾਪ ਨਸ਼ਟ ਹੋ ਜਾਂਦੇ ਹਨ। ਪਿਆਰੇ ਦਰਸ਼ਕੋ, ਇਹ ਸਾਰੀ ਜਾਣਕਾਰੀ ਤੁਸੀਂ ਸਾਡੇ ਅਖਬਾਰ ਵਾਇਸ ਆਫ ਏਸ਼ੀਅਨ ਦੇ ਵਿੱਚ ਵੀ ਪੜ੍ਹ ਸਕਦੇ ਹੋ, ਜਿਹਨੂੰ ਮੰਗਵਾਉਣ ਦੇ ਲਈ ਤੁਸੀਂ ਸਿਰਫ ਜਿਹੜਾ ਹੈ ਸਾਡੇ ਕੋਲ 130 ਰੁਪਇਆ ਭੇਜ ਕੇ ਹਰ ਮਹੀਨੇ 'ਚ ਤੁਹਾਨੂੰ 2 ਵਾਰੀ ਘਰ ਬੈਠੇ ਬਿਠਾਏ ਮਿਲ ਜਾਏਗਾ। ਸੋ ਇਸ ਅਖਬਾਰ ਨੂੰ ਕੱਢਣ ਦਾ ਸਾਡਾ ਇਹੀ ਮਕਸਦ ਹੈ ਕਿ ਤੁਹਾਨੂੰ ਜੋਤਿਸ਼ ਦੇ ਨਾਂ 'ਤੇ ਫੈਲੇ ਹੋਏ ਵਹਿਮਾਂ ਭਰਮਾਂ 'ਚੋਂ ਬਾਹਰ ਕੱਢੀਏ, ਤਾਂ ਕਿ ਕੋਈ ਵੀ ਬੰਦਾ ਤੁਹਾਨੂੰ ਜੋਤਿਸ਼ ਦੇ ਨਾਂ 'ਤੇ ਲੁੱਟ ਨਾ ਸਕੇ, ਬੇਵਕੂਫ ਨਾ ਬਣਾ ਸਕੇ, ਤੁਹਾਡੇ ਤੋਂ ਧਨ ਇਕੱਠਾ ਕਰਕੇ ਤੁਹਾਡੇ ਵਿਸ਼ਵਾਸ ਨੂੰ ਖਤਮ ਨਾ ਕਰ ਸਕੇ। ਕਿਉਂਕਿ ਜਦੋਂ ਵਿਸ਼ਵਾਸ ਖਤਮ ਹੋ ਜਾਂਦਾ ਤਾਂ ਬੰਦੇ ਦਾ ਜੋਤਿਸ਼ ਤੋਂ ਹੀ ਵਿਸ਼ਵਾਸ ਉੱਠ ਜਾਂਦਾ ਤੇ ਸਾਰੇ ਹੀ ਉਹਨਾਂ ਨੂੰ ਇੱਕ ਸਮਾਨ ਮਾੜੇ ਬੰਦੇ ਲੱਗਣੇ ਸ਼ੁਰੂ ਹੋ ਜਾਂਦੇ ਆ। ਰੁਦਰਾਕਸ਼ ਭਗਵਾਨ ਸ਼ਿਵ ਜੀ ਦੀ ਸ਼ਕਤੀ ਦਾ ਆਸ਼ੀਰਵਾਦ ਹੈ। ਰੁਦਰਾਕਸ਼ ਪਾਉਣ ਦੇ ਨਾਲ ਜਿੱਥੇ ਤੁਹਾਡਾ ਬੀਪੀ ਠੀਕ ਹੁੰਦਾ ਹੈ ਉੱਥੇ ਤੁਹਾਨੂੰ ਕੰਸੈਂਟ੍ਰੇਸ਼ਨ ਮਿਲਦੀ ਹੈ ਤੇ ਸਰੀਰ ਦੀ ਸਾਰੀ ਫਾਲਤੂ ਗਰਮੀ ਜਿਹੜੀ ਰੁਦਰਾਕਸ਼ ਬਾਹਰ ਕੱਢ ਦਿੰਦਾ ਹੈ। ਤੁਹਾਨੂੰ ਹਰ ਇਨਸਾਨ ਨੂੰ ਇੱਕ ਰੁਦਰਾਕਸ਼ ਜ਼ਰੂਰ ਪਾਉਣਾ ਚਾਹੀਦਾ, ਆਪਣੇ ਲਗਨ ਦੇ ਮੁਤਾਬਿਕ ਜਾਂ ਆਪਣੀ ਰਾਸ਼ੀ ਦੇ ਮੁਤਾਬਿਕ। ਰੁਦਰਾਕਸ਼ ਦੇ ਨਾਲ ਕੰਸੈਂਟ੍ਰੇਸ਼ਨ ਬਹੁਤ ਜ਼ਿਆਦਾ ਮਿਲਦੀ ਹੈ। ਜਿੰਨੇ ਵੀ ਸਟੂਡੈਂਟਸ ਪੜ੍ਹਾਈ ਕਰ ਰਹੇ ਨੇ ਉਹਨਾਂ ਨੂੰ ਜ਼ਰੂਰ ਰੁਦਰਾਕਸ਼ ਪਾਉਣਾ ਚਾਹੀਦਾ, ਜਿਹਦੇ ਨਾਲ ਯਾਦ ਰੱਖਣ ਦੇ ਵਿੱਚ ਬਹੁਤ ਜ਼ਿਆਦਾ ਮਦਦ ਮਿਲਦੀ ਹੈ। ਲੇਕਿਨ ਰੁਦਰਾਕਸ਼ ਨੂੰ ਪਾਉਣ ਤੋਂ ਪਹਿਲਾਂ ਇੱਕ ਚੀਜ਼ ਦਾ ਜ਼ਰੂਰ ਧਿਆਨ ਦਿਓ ਕਿ ਜੇ ਤੁਸੀਂ ਕੋਈ ਵੀ ਨਸ਼ਾ ਕਰਦੇ ਹੋ ਜਾਂ ਕੋਈ ਵੀ ਤੁਸੀਂ ਨਾਨ ਵਿੱਚ ਖਾਂਦੇ ਹੋ ਤਾਂ ਰੁਦਰਾਕਸ਼ ਤੁਸੀਂ ਬਿਲਕੁਲ ਨਹੀਂ ਪਾ ਸਕਦੇ। ਇਹਨਾਂ ਚੀਜ਼ਾਂ ਦਾ ਤਿਆਗ ਕਰਨਾ ਪਏਗਾ ਤਾਂ ਹੀ ਤੁਹਾਨੂੰ ਮਿਲ ਪਾਏਗਾ ਭਗਵਾਨ ਭੋਲੇ ਸ਼ੰਕਰ ਜੀ ਦਾ ਆਸ਼ੀਰਵਾਦ ਰੁਦਰਾਕਸ਼ ਦੇ ਰੂਪ ਦੇ ਵਿੱਚ। ਆਪਣਾ ਟੇਵਾ ਦਿਖਾ ਕੇ ਤੁਸੀਂ ਸਾਨੂੰ ਵੀ ਪੁੱਛ ਸਕਦੇ ਹੋ ਕਿ ਤੁਹਾਡੇ ਕਿਹੜਾ ਰੁਦਰਾਕਸ਼ ਪਵੇਗਾ। ਪਿਆਰੇ ਦਰਸ਼ਕੋ, ਤੁਸੀਂ ਸਾਡੇ 2 ਹਫ਼ਤਿਆਂ ਦੇ ਸਾਰੇ ਹੀ ਟੀਵੀ ਪ੍ਰੋਗਰਾਮਸ ਦੀਆਂ ਡਿਟੇਲਸ, ਟੋਟਕੇ, ਨੁਕਤੇ, ਵਾਸਤੂ, ਰੁਦਰਾਕਸ਼, ਰਤਨਾ ਬਾਰੇ ਜਾਣਕਾਰੀ ਤੇ ਜੋਤਿਸ਼ ਦੇ ਵੱਖ ਵੱਖ ਟੌਪਿਕਸ ਸਾਡੇ ਅਖਬਾਰ ਵਾਇਸ ਆਫ ਏਸ਼ੀਅਨਸ ਦੇ ਵਿੱਚ ਪੜ੍ਹ ਸਕਦੇ ਹੋ, ਜਿਹੜਾ ਹਰ 15 ਦਿਨਾਂ ਬਾਅਦ ਅਸੀਂ ਇਸ਼ੂ ਕਰਦੇ ਹਾਂ। ਮਹੀਨੇ ਦੇ ਵਿੱਚ 2 ਇਸ਼ੂਸ ਆਉਂਦੇ ਆ। ਸੋ ਇਸ ਅਖਬਾਰ ਨੂੰ ਤੁਸੀਂ ਘਰ ਬੈਠੇ ਬਿਠਾਏ ਵੀ ਮੰਗਵਾ ਸਕਦੇ ਹੋ। ਸਿਰਫ ਤੁਸੀਂ 130 ਰੁਪਏ ਜਿਹੜੇ ਸਾਲ ਦੇ ਭੇਜ ਕੇ ਸਾਰਾ ਸਾਲ ਡਾਕ ਰਾਹੀਂ ਅਖਬਾਰ ਤੁਹਾਡੇ ਕੋਲ ਆਉਂਦਾ ਰਹੇਗਾ। ਜੇ ਤੁਸੀਂ ਅਜੇ ਤੱਕ ਨਹੀਂ ਲਗਵਾਇਆ ਤਾਂ ਦੇਰ ਨਾ ਕਰੋ, ਫਟਾਫਟ ਇਹਨੂੰ ਲਗਵਾ ਲਓ। ਮੇਰਾ ਨਾਮ ਡਾਕਟਰ ਸੋਨੀਆ ਹੈ, ਮੈਂ ਚੰਡੀਗੜ੍ਹ ਆਪਣਾ ਕਲੀਨਿਕ ਚਲਾ ਰਹੀ ਹਾਂ ਤੇ ਬਸ ਅੱਜ ਤੋਂ ਕੁਛ ਦੇਰ ਪਹਿਲਾਂ ਤੱਕ ਮੇਰਾ ਕਲੀਨਿਕ ਦਾ ਜੋ ਕੰਮ ਸੀਗਾ ਮਿਹਨਤ ਕਰਨ ਦੇ ਬਾਵਜੂਦ ਵੀ ਕੋਈ ਰਿਜ਼ਲਟ ਮੈਨੂੰ ਨਹੀਂ ਸੀ ਮਿਲ ਰਹੇ। ਮੇਰੇ ਕਲੀਨਿਕ ਤੋਂ ਮਰੀਜ਼ ਨਹੀਂ ਸੀ ਆ ਰਹੇ ਨਾ ਮੇਰੇ ਕੋਲ, ਪਰ ਹੁਣ ਜਦੋਂ ਤੋਂ ਮੈਂ ਸੁਖਿੰਦਰ ਜੀ ਕੋਲ ਆਈ ਹਾਂ ਉਦੋਂ ਤੋਂ ਮੇਰੇ ਮਰੀਜ਼ ਖੁਦ ਚੱਲ ਕੇ ਮੇਰੇ ਕੋਲ ਆ ਰਹੇ ਨੇ। ਨਾਲ ਹੀ ਮੇਰੀ ਜੋ ਪਰਸਨਲ ਫੈਮਿਲੀ ਪਰੇਸ਼ਾਨੀ, ਮੇਰੀ ਦਿਮਾਗੀ ਪਰੇਸ਼ਾਨੀ ਸੀ ਉਹ ਵੀ ਬਹੁਤ ਹੱਦ ਤੱਕ ਸੁਖਿੰਦਰ ਜੀ ਦੇ ਦੱਸੇ ਹੋਏ ਉਪਾਅ ਨਾਲ ਠੀਕ ਹੋ ਗਈ ਹੈ। ਮਨ ਹਰ ਟਾਈਮ ਬਹੁਤ ਹੀ ਉਦਾਸ ਰਹਿੰਦਾ ਸੀ, ਕਿਸੇ ਵੀ ਕੰਮ ਦੇ ਵਿੱਚ ਦਿਲ ਬਿਲਕੁਲ ਹੀ ਨਹੀਂ ਸੀ ਲੱਗਦਾ। ਹੋਰ ਤਾਂ ਹੋਰ ਜਿਹੜੀ ਸੇਵਿੰਗ ਸੀਗੀ ਉਹ ਵੀ ਬਿਲਕੁਲ 0 ਸਾਈਡ ਵੱਲ ਵੱਧ ਰਹੀ ਸੀ। ਥੱਕ ਹਾਰ ਕੇ ਹਰ ਜਗ੍ਹਾ ਪੁੱਛ ਪੁਛਾ ਕੇ ਮੈਂ ਆਖਿਰਕਾਰ ਵਿਸ਼ਵ ਪ੍ਰਸਿੱਧ ਐਸਟ੍ਰੋਲੋਜਰ ਸੁਖਮਿੰਦਰ ਜੀ ਦੇ ਨਾਲ ਸੰਪਰਕ ਕੀਤਾ। ਉਹਨਾਂ ਨੂੰ ਮਿਲ ਕੇ ਮੈਂ ਆਪਣੀਆਂ ਜਿਹੜੀਆਂ ਵੀ ਪ੍ਰੋਬਲਮ ਸੀ ਉਹ ਡਿਸਕਸ ਕੀਤੀਆਂ। ਉਹਨਾਂ ਨੇ ਉਹਦੇ ਇੰਨੇ ਵਧੀਆ ਤਰੀਕੇ ਦੇ ਨਾਲ ਉਪਾਅ ਤੇ ਰੈਮੇਡੀਜ਼ ਕਰਵਾਈਆਂ ਕਿ ਅੱਜ ਜਿਹੜੀ ਮੇਰੀ ਜ਼ਿੰਦਗੀ ਆ ਪੋਜ਼ਿਟਿਵ ਹੋ ਗਈ ਹੈ ਔਰ ਮੈਂ ਆਪਣੀ ਲਾਈਫ ਦੇ ਵਿੱਚ ਪੂਰੀ ਤਰ੍ਹਾਂ ਦੇ ਨਾਲ ਸੈਟੀਸਫਾਈ ਹੋ ਚੁੱਕਿਆ। ਵਿਦਿਆ ਲਾਭ ਦੇ ਲਈ ਤੁਸੀਂ ਜਿਹੜਾ ਹੈ ਭਗਵਤੀ ਸਰਸਵਤੀ ਜੀ ਦੀ ਉਪਾਸਨਾ ਜ਼ਰੂਰ ਕਰਿਆ ਕਰੋ। ਰੋਜ਼ ਸਰਸਵਤੀ ਯੰਤਰ ਦਾ ਵੀ ਤੁਸੀਂ ਜਿਹੜਾ ਪੰਚੋਪਚਾਰ ਪੂਜਨ ਕਰਿਆ ਕਰੋ। ਓਮ ਹਰੀ ਸਰਸਵਤੀ ਨਮਾ ਮੰਤਰ ਦਾ ਜਾਪ ਕਰਦੇ ਰਹੋ, ਕਾਫੀ ਜ਼ਿਆਦਾ ਇਹਦੇ ਨਾਲ ਤੁਹਾਨੂੰ ਲਾਭ ਮਿਲ ਸਕਦਾ ਹੈ। ਤੁਹਾਡੀ ਜਨਮ ਤਰੀਕ, ਸਮਾਂ, ਸਥਾਨ ਕੁਛ ਵੀ ਨਹੀਂ ਪਤਾ, ਬਿਲਕੁਲ ਘਬਰਾਉਣਾ। ਜੋਤਿਸ਼ ਦੇ ਵਿੱਚ ਛੋਟੇ ਛੋਟੇ ਟੋਟਕੇ ਕਰਕੇ ਵੀ ਤੁਸੀਂ ਆਪਣੀ ਸਮੱਸਿਆ ਦਾ ਹੱਲ ਹਰ ਹਾਲ 'ਚ ਕਰ ਸਕਦੇ ਹੋ।
लेकिन बहुत जरूरी है कि उन्हें पहला टाइम ले लो, इसलिए फोन चक्को साड़ा नंबर घुमाओ तो उस तो बाद टाइम लेके आओ, भगवान थोड़ी समस्या जरूर हल करेंगे। सो हीरे दे विकल्प दे बारे हम गल करते हैं कि जोड़ा व्यक्ति हीरा या उदा उपरतन ना खरीद सके उन्हें तीन रत्ती तो ज्यादा वजन का सफेद पुखराज जरकौन या सफेद तुरमली पा लेना चाहिए। जोड़ा व्यक्ति इनू भी धारण नहीं कर सकता वह सफेद स्फटिक यानी कि बलौर कम से कम पांच रत्ती का चांदी की अंगूठी के धारण कर सकता है। हीरा कौन पावे? हीरा जड़ा है विषनाशक रतन हैगा। जिहड़े व्यक्ति जंगल दे विच घूमते फिरते हैं जिन्हों का हमेशा सप्पां दे नाल पाला पैंदा, जहरीले जानवरों का पाला पैंदा, उन्हां नूं हीरा जरूर पाउणा चाहीदा है। सो जिस भी स्त्री या पुरुष नूं भूत प्रेत बाधा होवे उन्हां नूं हीरा पाउणा चाहीदा है। जिस व्यक्ति दे विच जिहड़ी प्राइवेट क्षणा की शक्ति घट हुंदी है या काम क्रीड़ा दे विच कमजोर पैंदे होण या उन्हां दा जीवन साथी संतुष्ट ना हो पाउंदा होवे उन्हां तां उन्हां नूं हीरा पाउणा चाहीदा जिन्ना कमजोरी दूर हो सकती है। जे घर दे विच पति पत्नी दे विच कला कलेश हुंदा तां वी हीरा पा सकदे हैं। जे किसी व्यक्ति की कुंडली दे विच शुक्र शुभ भावां दा स्वामी होके छेवें या फिर अठवें भाव दे विच स्थित होवे तां वी हीरा पा सकते हैं। जे कोई व्यक्ति जिहड़ा है व्यापारिक एजेंट हैगा जिन्हों बहुत सारे व्यक्तियों नाल मिलना पैंदा या कोई प्रेमी प्रेमिका एक दूजे नूं जिहड़ा है इंप्रैस करना चाहुंदे आ तां हीरा जरूर पा सकते हैं। किसी भी ग्रह की महादशा के शुक्र की अंतरदशा चल रही है तो हीरा पहनना परम लाभकारी हो सकता है। बल वीर काम इच्छा वधाने के लिए भी हीरा धारण किया जा सकता है। तुला या वृष लगन वाले व्यक्तियों को हीरा पाना लाभदायक हो सकता है। सो यह सारी जानकारी तुम साढ़े अखबार वॉइस ऑफ एशियंस के भी पढ़ सकते हो, जिन्होंने मंगाने के लिए सिर्फ 130 रुपया भेज के हर महीने दो बारी तुम घर बैठे बिठाए मंगवा सकते हो। रत्नों के बहुत ज्यादा शक्ति होंगी है। ਇਹ ਰਤਨਾਂ ਨੂੰ ਜਦੋਂ ਅਸੀਂ ਪਾਉਂਦੇ ਹਾਂ ਤਾਂ ਇਹਦੇ ਨਾਲ ਕੌਨਫੀਡੈਂਸ ਵੀ ਆਉਂਦਾ ਹੈ, ਸਾਡੀਆਂ ਬਹੁਤ ਸਾਰੀਆਂ ਪ੍ਰੋਬਲਮਸ ਦੂਰ ਹੁੰਦੀਆਂ ਹੈ। ਲੇਕਿਨ ਸਾਡਾ ਪਰਸਨਲ ਐਕਸਪੀਰੀਅੰਸ ਹੈ, ਅਸੀਂ ਜਿੰਨੇ ਵੀ ਲੋਕਾਂ ਦੇ ਕੁੰਡਲੀਆਂ ਦੇਖੀਆਂ ਉਹਨਾਂ ਦੇ ਵਿੱਚ 95% ਲੋਕਾਂ ਦੇ ਜਾਂ ਤਾਂ ਗਲਤ ਰਤਨ ਪਾਏ ਹੁੰਦੇ ਆ ਜਾਂ ਨਕਲੀ ਪਾਏ ਹੁੰਦੇ ਆ ਜਾਂ ਉਹ ਪਾਏ ਹੁੰਦੇ ਆ ਜਿਨ੍ਹਾਂ ਦੀ ਲੋੜ ਬਿਲਕੁਲ ਨਹੀਂ ਹੈ। ਜਿਹੜੇ ਰਤਨ ਪਹਿਨੇ ਚਾਹੀਦੇ ਆ ਉਹਨਾਂ ਦੇ ਨੇੜੇ ਦੀ ਕਦੇ ਉਹ ਨਹੀਂ ਨਿਕਲਦੇ। ਰਤਨ ਸੂਰਜ ਦੀਆਂ ਕਿਰਨਾਂ ਲੈ ਕੇ ਸਰੀਰ ਤੱਕ ਪਹੁੰਚਦੇ ਆ ਅਤੇ ਇੱਕ ਚਮਤਕਾਰੀ ਪ੍ਰਭਾਵ ਦਿਖਾਉਂਦੇ ਆ। ਜੇ ਤੁਸੀਂ ਵੀ ਕੋਈ ਵੀ ਰਤਨ ਪਾਉਣਾ ਚਾਹੁੰਦੇ ਹੋ ਤਾਂ ਉਦੋਂ ਪਹਿਲਾਂ ਤੁਸੀਂ ਸਾਨੂੰ ਆਪਣੀ ਕੁੰਡਲੀ ਜ਼ਰੂਰ ਚੈੱਕ ਕਰਾ ਸਕਦੇ ਹੋ ਅਤੇ ਅਸੀਂ ਤੁਹਾਨੂੰ ਸੁਜੈਸਟ ਕਰ ਸਕਦੇ ਹਾਂ ਕਿ ਤੁਹਾਨੂੰ ਕਿਹੜਾ ਰਤਨ ਪਾਉਣਾ ਚਾਹੀਦਾ ਹੈ। ਸਾਡੇ ਕੋਲ ਇੱਕ ਉਪਰਤਨ ਦੀ ਸਿੱਧ ਕੀਤੀ ਹੋਈ ਅੰਗੂਠੀ ਸਿਰਫ 700 ਰੁਪਏ ਤੋਂ ਲੈ ਕੇ ਤੁਸੀਂ ਪਾ ਕੇ ਨਿਸ਼ਚਿਤ ਰੂਪ ਦੇ ਨਾਲ ਪ੍ਰਭੂ ਦਾ ਆਸ਼ੀਰਵਾਦ ਹਾਸਲ ਕਰ ਸਕਦੇ। ਹੁਣ ਪਿਆਰੇ ਦਰਸ਼ਕੋ ਗੱਲ ਕਰਦੇ ਹਾਂ ਅਸੀਂ ਅੱਜ ਦੇ ਰਾਸ਼ੀਫਲ ਦੀ। ਮੇਸ਼ ਰਾਸ਼ੀ ਵਾਲੇ ਦੂਰ ਦੁਰਾਡੇ ਤੋਂ ਰਿਸ਼ਤੇਦਾਰ ਤੁਹਾਡੇ ਘਰ ਆਉਣਗੇ ਤਾਂ ਤੁਸੀਂ ਕਾਫੀ ਪ੍ਰਸੰਨਤਾ ਦਾ ਅਨੁਭਵ ਕਰ ਸਕਦੇ ਹੋ। ਵਰਿਸ਼ ਰਾਸ਼ੀ ਵਾਲੇ ਮਨ ਤੁਹਾਡਾ ਬਹੁਤ ਹੀ ਜ਼ਿਆਦਾ ਅੱਜ ਸੋਚਾਂ ਦੇ ਵਿੱਚ ਪਿਆ ਰਹੇਗਾ। ਮਿਥੁਨ ਰਾਸ਼ੀ ਵਾਲੇ ਕਲਾਕਾਰ ਅੱਜ ਬਹੁਤ ਜ਼ਿਆਦਾ ਖੱਟੀਆਂ ਕੱਟ ਸਕਦੇ ਹੈ। ਕਰਕ ਰਾਸ਼ੀ ਵਾਲਿਆਂ ਨੂੰ ਸਮਾਜ ਤੋਂ ਕੁਛ ਬਹੁਤ ਜ਼ਿਆਦਾ ਮਿਲਣ ਵਾਲਾ ਹੈ। ਸਿੰਘ ਰਾਸ਼ੀ ਵਾਲੇ ਬਾਸ ਦੇ ਨਾਲ ਤਕਰਾਰ ਹੋ ਸਕਦਾ, ਜਦਕਿ ਕੰਨਿਆ ਰਾਸ਼ੀ ਵਾਲਿਆਂ ਦੀ ਪਤਨੀ ਦੀ ਮਦਦ ਦੇ ਨਾਲ ਇੱਕ ਵੱਡਾ ਕੰਮ ਸਿਰੇ ਚੜ੍ਹ ਸਕਦਾ ਹੈ। ਤੁਲਾ ਰਾਸ਼ੀ ਵਾਲੇ ਮਾਨ ਸਨਮਾਨ ਬਰਕਰਾਰ ਰਹੇਗਾ। ਵਰਿਸ਼ਚਿਕ ਰਾਸ਼ੀ ਵਾਲੇ ਪਰਿਵਾਰ ਤੋਂ ਚੰਗੇ ਸੁੱਖ ਸੁਨੇਹੇ ਮਿਲ ਸਕਦੇ ਹੈ। ਧਨੂ ਰਾਸ਼ੀ ਵਾਲੇ ਵਿਦੇਸ਼ ਜਾਣ ਦੇ ਸੁਪਨੇ ਪੂਰੇ ਹੋ ਸਕਦੇ ਹੈ। ਮਕਰ ਰਾਸ਼ੀ ਵਾਲੇ ਦੁਸ਼ਮਣਾਂ ਤੋਂ ਖਬਰਦਾਰ ਰਹੀਓ, ਸੱਟ ਪੇਟ ਮਾਰ ਸਕਦੇ ਹੈ। ਕੁੰਭ ਰਾਸ਼ੀ ਵਾਲੇ ਨਵਾਂ ਵਹੀਕਲ ਜਾਂ ਪਲਾਟ ਲੈਣ ਦਾ ਪਲਾਨ ਬਣ ਸਕਦਾ ਹੈ। ਆਖਿਰ ਦੇ ਵਿੱਚ ਮੀਨ ਰਾਸ਼ੀ ਵਾਲੇ ਕਾਰੋਬਾਰੀ ਦਿਸ਼ਾਵਾਂ ਪਹਿਲੇ ਨਾਲੋਂ ਬਹੁਤ ਵਧੀਆ ਹੋ ਸਕਦੀਆਂ ਹਨ। ਸੋ ਇਹ ਸਾਰੀ ਜਾਣਕਾਰੀ ਅਤੇ ਆਉਣ ਵਾਲੇ ਦਿਨਾਂ ਬਾਰੇ ਤੁਸੀਂ ਸਾਡੇ ਅਖਬਾਰ ਵਾਇਸ ਆਫ ਏਸ਼ੀਅਨਸ ਦੇ ਵਿੱਚ ਵੀ ਪੜ੍ਹ ਸਕਦੇ ਹੋ। ਬਹੁਤ ਸਾਰੇ ਦਰਸ਼ਕ ਸਾਨੂੰ ਪੁੱਛਦੇ ਕਿ ਉਹ ਸਾਡੇ ਕੋਲੋਂ ਜੋਤਿਸ਼ ਸਿੱਖਣਾ ਚਾਹੁੰਦੇ ਹੈ। ਪਿਆਰੇ ਦਰਸ਼ਕੋ, ਜੇ ਤੁਸੀਂ ਸਾਡੇ ਕੋਲ ਜੋਤਿਸ਼ ਸਿੱਖਣਾ ਚਾਹੁੰਦੇ ਹੋ ਤਾਂ ਤੁਹਾਡਾ ਸਵਾਗਤ ਹੈਗਾ। ਲੇਕਿਨ ਉਸ ਤੋਂ ਪਹਿਲਾਂ, ਸਿੱਖਣ ਤੋਂ ਪਹਿਲਾਂ ਤੁਸੀਂ ਸਾਨੂੰ ਆਪਣੇ ਸਿਤਾਰੇ ਜ਼ਰੂਰ ਆ ਕੇ ਚੈੱਕ ਕਰਾ ਦਿਓ ਕਿ ਤੁਹਾਡੇ ਸਟਾਰਸ ਤੁਹਾਨੂੰ ਇੱਕ ਇਮਾਨਦਾਰ ਅਤੇ ਵਧੀਆ ਜੋਤਿਸ਼ੀ ਬਣਾ ਸਕਦੇ ਹੈ ਕਿ ਨਹੀਂ। ਫਿਰ ਅਸੀਂ ਸੋਚਾਂਗੇ ਕਿ ਅਸੀਂ ਤੁਹਾਨੂੰ ਜੋਤਿਸ਼ ਸਿਖਾਈਏ ਅਤੇ ਉਹਦੀ ਕੀ ਫੀਸ ਹੋਏਗੀ। ਜਾਣ ਤੋਂ ਪਹਿਲਾਂ ਇਹੀ ਕਹਾਂਗੇ ਕਿ ਬੜੇ ਦਰਸ਼ਕ ਸਾਨੂੰ ਕਹਿੰਦੇ ਆ ਕਿ ਸੁਖਮਿੰਦਰ ਜੀ, ਅਸੀਂ ਆਪ ਆ ਕੇ ਤੁਹਾਨੂੰ ਮਿਲਣਾ ਚਾਹੁੰਦੇ ਹਾਂ, ਤਕਰੀਰ ਦਾ ਹਾਲ ਜਾਣਨਾ ਚਾਹੁੰਦੇ ਹਾਂ, ਤੁਹਾਡੇ ਤੋਂ ਰਤਨ ਅਤੇ ਰੁਦਰਾਕਸ਼ ਲੈ ਕੇ ਪਾਉਣਾ ਚਾਹੁੰਦੇ ਹਾਂ, ਵਾਸਤੂ ਦਾ ਵਿਜ਼ਿਟ ਕਰਵਾਉਣਾ ਚਾਹੁੰਦੇ ਹਾਂ ਜਾਂ ਨਕਸ਼ਾ ਚੈੱਕ ਕਰਾਉਣਾ ਚਾਹੁੰਦੇ ਹਾਂ। ਪਿਆਰੇ ਦਰਸ਼ਕੋ, ਇਹਨਾਂ ਸਾਰੀਆਂ ਚੀਜ਼ਾਂ ਦਾ ਲਈ ਸਭ ਤੋਂ ਪਹਿਲਾਂ ਤੁਸੀਂ ਸਾਡੇ ਤੋਂ ਸਮਾਂ ਲੈ ਸਕਦੇ ਹੋ। ਸਾਡੇ ਇਸ ਪ੍ਰੋਗਰਾਮ ਨੂੰ ਤੁਸੀਂ ਫੇਸਬੁੱਕ ਦੇ ਉੱਤੇ ਅਤੇ ਯੂਟਿਊਬ ਦੇ ਉੱਤੇ ਵੀ ਦੇਖ ਸਕਦੇ ਹੋ। ਜਾਣ ਤੋਂ ਪਹਿਲਾਂ ਇਹੀ ਕਹਾਂਗੇ ਕਿ ਸਭ ਤੋਂ ਵੱਡਾ ਦਰਜਾ ਮਾਂ ਦਾ। ਜਦੋਂ ਵੀ ਘਰੋਂ ਜਾਂਦੇ ਹੋ ਮਾਂ ਦੇ ਚਰਨ ਛੂ ਕੇ ਜਾਓ, ਪਿਤਾ ਜੀ ਦਾ ਆਸ਼ੀਰਵਾਦ ਲੈ ਕੇ ਜਾਓ, ਗੁਰੂ ਜਨਾਂ ਨੇ ਦੱਸੇ ਹੋਏ ਰਸਤੇ 'ਤੇ ਚੱਲੋ, ਝੂਠ ਨਾ ਬੋਲੋ, ਗਾਲਾਂ ਨਾ ਕੱਢੋ, ਕਿਸੇ ਦਾ ਮਾੜਾ ਨਾ ਕਰੋ, ਤਕਦੀਰ ਬਹੁਤ ਵਧੀਆ ਹੋ ਜਾਊਗੀ। ਧੀਆਂ ਨੂੰ ਕੁੱਖਾਂ 'ਚ ਨਾ ਮਾਰੀਓ, ਹਰ ਘਰ ਦੇ ਬਾਹਰ ਇੱਕ ਰੁੱਖ ਜ਼ਰੂਰ ਲਗਾਈਓ, ਨਸ਼ਿਆਂ ਤੋਂ ਪਰਹੇਜ਼ ਕਰੀਓ, ਫਿਰ ਦੇਖੋ ਤੁਹਾਡੇ ਸਾਰੇ ਸਿਤਾਰੇ ਕਿੰਨੇ ਜ਼ਿਆਦਾ ਵਧੀਆ ਹੁੰਦੇ ਹੈ। ਕੱਲ੍ਹ ਫਿਰ ਮਿਲਦੇ ਹਾਂ, ਕੱਲ੍ਹ ਤੱਕ ਲਈ ਨਮਸਕਾਰ। ਜੇ ਤੁਸੀਂ ਆਪਣੀ ਜ਼ਿੰਦਗੀ ਦੀ ਕਿਤਾਬ ਆਪਣੀ ਕੁੰਡਲੀ ਦੇ ਰੂਪ ਦੇ ਵਿੱਚ ਬਣਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਸਾਡੇ ਤੋਂ ਬਣਵਾ ਸਕਦੇ ਹੋ। ਇਹਦੇ 'ਚ ਸਾਡੇ ਕੋਲ 3-4 ਤਰ੍ਹਾਂ ਦੇ ਪੈਕੇਜਸ ਅਵੇਲੇਬਲ ਹੈ।
ਇਹਦੇ ਵਿੱਚ ਸਾਰੀ ਤੁਹਾਡੀ ਜ਼ਿੰਦਗੀ ਦਾ ਸਾਰੀ ਡਿਟੇਲਸ ਤੁਹਾਡੇ ਬਾਰੇ ਸਾਰਾ ਕੁਝ ਲਿਖਿਆ ਹੋਏਗਾ। ਸੋ ਇਹ ਜ਼ਿੰਦਗੀ ਦੀ ਕਿਤਾਬ ਬਣਵਾਉਣ ਦੇ ਲਈ ਤੁਸੀਂ ਸਾਨੂੰ ਕੰਟੈਕਟ ਕਰ ਸਕਦੇ ਹੋ। ਹੁਣ ਤੁਸੀਂ ਸਾਨੂੰ ਰੋਜ਼ਾਨਾ ਦੇਖ ਸਕਦੇ ਹੋ ਫਾਸਟਵੇ ਫਿਲਮੀ ਤੇ ਸਵੇਰੇ 7:55, ਸ਼ਾਮੀ 8:15 ਤੇ ਪ੍ਰੋਗਰਾਮ ਤਾਰੇ ਆਖਦੇ ਨੇ ਵਿੱਚ।